ਅਗੇ ਰੁਕ ਮੁੜ ਤੋਂ ਕਰ ਲੈਂਦੇ ਹਾਂ ਪੰਜਾਬ ਦੀਆਂ ਖਬਰਾਂ ਦਾ। ਬੈਂਕਾਂ ਤੇ ਏਟੀਐਮ ਪੰਜਾਬ ਦੇ ਵਿੱਚ ਕਿੰਨੇ ਕੁ ਸੁਰੱਖਿਅਤ ਨੇ, ਇਹਨਾਂ ਦੇ ਸੁਰੱਖਿਅਤ ਹੋਣ ਦੇ ਮਾਮਲੇ ਨਿਤ ਸਾਡੇ ਸਾਹਮਣੇ ਆ ਰਹੇ ਨੇ। ਅੱਜ ਸਟੇਟ ਬੈਂਕ ਆਫ ਪਟਿਆਲਾ ਦੀ ਬ੍ਰਾਂਚ ਤੇ ਏਟੀਐਮ ਲੁੱਟਣ ਦੇ ਦੋ ਮਾਮਲੇ ਵੱਖ-ਵੱਖ ਥਾਵਾਂ ਤੋਂ ਸਾਹਮਣੇ ਆਏ ਨੇ। ਸਭ ਤੋਂ ਪਹਿਲਾਂ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਏਟੀਐਮ ਤੋੜ ਕੇ 5,81,000 ਦੀ ਰਕਮ ਲੁੱਟ ਕੇ ਚੋਰ ਫਰਾਰ ਹੋ ਗਏ। ਏਟੀਐਮ ਸਟੇਟ ਬੈਂਕ ਆਫ ਪਟਿਆਲਾ ਦਾ ਸੀ, ਇਹ ਚੋਰ ਏਟੀਐਮ ਪਹੁੰਚੇ ਤੇ ਬਾਅਦ ਵਿੱਚ ਦੋ ਨੌਜਵਾਨ ਅੰਦਰ ਦਾਖਲ ਹੋਏ। ਇਹ ਤਸਵੀਰ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ, ਪਰ ਉਸ ਤੋਂ ਬਾਅਦ ਸੀਸੀਟੀਵੀ ਕੈਮਰੇ ਤੇ ਵੀ ਸਪਰੇਅ ਕਰ ਦਿੱਤਾ ਗਿਆ। ਚੋਰਾਂ ਦਾ ਅਜੇ ਕੁਝ ਪਤਾ ਨਹੀਂ ਚੱਲਿਆ। ਉਧਰ ਪਟਿਆਲਾ ਦੇ ਨਾਭਾ ਰੋਡ ਤੇ ਸਟੇਟ ਬੈਂਕ ਆਫ ਪਟਿਆਲਾ ਦੀ ਬ੍ਰਾਂਚ ਵਿੱਚ ਵੀ ਚੋਰਾਂ ਨੇ ਸੇਧ ਲਗਾ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਾਕਾਮ ਹੋ ਗਈ। ਹਾਲਾਂਕਿ ਜਦੋਂ ਬੈਂਕ ਕਰਮਚਾਰੀਆਂ ਨੇ ਦੇਖਿਆ ਤਾਂ ਪਿਛਲੇ ਕਮਰੇ ਦੇ ਵਿੱਚ ਦੀਵਾਰ ਤੋੜ ਕੇ ਨਕਦੀ ਚੋਰੀ ਕਰਨ ਦੇ ਇਰਾਦੇ ਦੇ ਨਾਲ ਸਾਰਾ ਸਮਾਨ ਉਥਲ ਪੁਥਲ ਕੀਤਾ ਹੋਇਆ ਸੀ। ਫਿਲਹਾਲ ਦੋਹਾਂ ਮਾਮਲਿਆਂ 'ਚ ਪੁਲਿਸ ਤਲਾਸ਼ ਕਰ ਰਹੀ ਹੈ ਆਰੋਪੀਆਂ ਦੀ, ਪਰ ਸੁਰੱਖਿਆ ਦੀ ਕਮੀ ਦੋਹਾਂ ਮਾਮਲਿਆਂ 'ਚ ਸਾਫ਼ ਝਲਕ ਰਹੀ ਹੈ। ਹਾਂਜੀ ਮੈਡਮ, ਤੁਹਾਨੂੰ ਕਿਵੇਂ ਪਤਾ ਲੱਗਿਆ ਜਿਹੜੀ ਘਟਨਾ ਵਾਪਰੀ? ਸਰ ਇਸ ਵੇਲੇ ਜਦੋਂ ਤਕਰੀਬਨ ਸਵੇਰੇ ਉੱਠੇ ਅਤੇ ਥੋੜ੍ਹਾ ਤਿਆਰ ਹੋਣ ਦੇ ਉਸ ਸੀਗੇ, ਤਾਂ ਮੇਰੇ ਸਟਾਫ ਮੈਂਬਰ ਆ ਇੱਕ ਰਾਜੀਵ ਕੁਮਾਰ, ਉਹਨਾਂ ਦਾ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਕਿ ਮੈਡਮ ਏਟੀਐਮ ਦੁਬਾਰਾ ਅਟੈਂਪਟ ਹੋ ਗਿਆ, ਥੈਫਟ ਹੋ ਗਿਆ, ਮਤਲਬ ਏਟੀਐਮ ਮਸ਼ੀਨ ਜਿਹੜੀ ਟੁੱਟ ਕੇ ਤੋੜ ਕੇ ਕਿਸੇ ਨੇ ਸੜਕ 'ਤੇ ਸੁੱਟੀ ਹੋਈ ਹੈ। ਅਤੇ ਫਿਰ ਉਸ ਤੋਂ ਬਾਅਦ ਅਸੀਂ ਇੱਧਰ ਉੱਧਰ ਸਾਰੇ ਸਟਾਫ ਮੈਂਬਰ ਆਏ। वो स्टेट बैंक ऑफ पटियाला कल्याण की ब्रांच है, यहाँ अटेम्प्ट हुआ था पर कुछ नुकसान नहीं हुआ, कैश इंटैक्ट है, कैश सारे पड़े हुए हैं। छोटी मोटी चीज़ों का उसने नुकसान किया, तोड़फोड़ की है थोड़ी बहुत, बस और कोई भी नुकसान नहीं हुआ है। सीसीटीवी फुटेज अभी चेक कर रहे हैं, पुलिस इन्वेस्टिगेशन चल रही है, सीसीटीवी फुटेज अभी चेक कर रहे हैं, इंजीनियर्स आएंगे वो चेक करेंगे अभी सारा कुछ। तो पुलिस अभी अपनी इन्वेस्टिगेशन करके गई है, डॉग स्क्वाड वगैरह भी आ गए हैं। ये स्टेट बैंक ऑफ पटियाला दी कल्याण ब्रांच है, इत्थे ग्रिल दी कट के ते अंदर चोरी करने की कोशिश की गई है, तो जो मतलब चोरी तब तो बचा हो गया, तो एफ आई आर दर्ज करके तफ्तीश करने अगे की।